हाँ जी, की हाल है सारिਆਂ ਦਾ ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪੈ ਗਈ ਆ ਬਹੁਤ ਜ਼ਿਆਦਾ ਬਰਫ਼। ਮੈਂ ਤੁਹਾਨੂੰ ਦਿਖਾਉਂਦਾ, ਦੇਖੋ ਆਹ ਦੇਖੋ ਕੀ ਹਾਲ ਹੋਇਆ ਗੱਡੀਆਂ ਦਾ। ਬਾਕੀ ਬਾਹਰ ਜਾ ਕੇ ਦਿਖਾਉਂਦਾ ਤੁਹਾਨੂੰ। ਅਜੇ ਕੰਮ ਤਾਂ ਬਹੁਤ ਔਖਾ ਹੋਣਾ। ਦੇਖੋ ਬਰਫ਼, ਆਹ ਗੱਡੀਆਂ ਦਾ ਹਾਲ। ਅੱਜ ਲੱਗਦਾ ਬਰਫ਼ ਚੱਕਣ ਦਾ ਹੀ ਕੰਮ ਮਿਲੂਗਾ ਸਾਰੀ ਦਿਹਾੜੀ। ਬਰਫ਼ ਪੈ ਬਹੁਤ ਜ਼ਿਆਦਾ ਰਹੀ। ਇੱਕ ਬਹੁਤ ਹੋਰ ਹੀ ਤਰ੍ਹਾਂ ਦਾ ਅਜੀਬ ਹੀ ਤਰ੍ਹਾਂ ਦਾ ਚਿੱਕੜ ਹੋ ਜਾਂਦਾ। ਤੁਹਾਨੂੰ ਇੱਕ ਪਹਿਲੀ ਵੀਡੀਓ ਦਿਖਾਇਆ ਸੀ, ਉਹ ਸੀਗਾ ਉੱਦਾਂ ਚਿੱਕੜ। ਜਿੱਦਾਂ ਮੀਂਹ ਪੈਂਦਾ, ਮੀਂਹ ਤੋਂ ਬਾਅਦ ਇਹ ਬਰਫ਼ ਜੀ ਦਾ ਚਿੱਕੜ ਹੈ। ਕਿਤੇ ਉਹ ਸਲਿੱਪ ਹੁੰਦੀਆਂ ਗੱਡੀਆਂ ਵਗੈਰਾ ਜਾਂ ਬੰਦੇ। ਸਾਡਾ ਨਕਸ਼ਾ ਹੀ ਬਦਲਿਆ ਗਿਆ। ਬਾਕੀ ਕੰਮ ਤੇ ਵੀ ਦਿਖਾਊਂਗਾ ਤੁਹਾਨੂੰ ਅੱਜ। ਗੱਡੀਆਂ ਦੇਖੋ, ਦੇਖੋ माइनस आ गया, -1 टेम्परेचर। बुरे हाल हो गए गड्डियां कारां में। ਇੱਦਾਂ ਦੇ ਮੌਸਮ 'ਚ ਵੀ ਕੰਮ ਕਰਨਾ ਪੈਂਦਾ, ਪਰ ਜਿਹੜੇ ਆਪਣੇ ਬੰਦੇ ਆ ਨਾ ਇੰਡੀਅਨ, ਉਹ ਇਸ ਚੀਜ਼ ਨੂੰ ਲਾਈਕ ਕਰਦੇ ਆ। ਯਾਨੀ ਉਹਨਾਂ ਨੂੰ ਵਧੀਆ ਲੱਗਦੀ ਹੈ ਬਰਫ਼। ਕਿਉਂਕਿ ਤਕਰੀਬਨ ਬੰਦੇ ਜਿਹੜੇ ਉਹ ਗਲਫ 'ਚੋਂ ਆਏ ਆ। ਗਲਫ ਦੇ ਵਿੱਚ ਕਈਆਂ ਨੇ 10-10 ਸਾਲ ਲਾਏ ਆ। ਉੱਥੇ ਧੁੱਪ ਸੇਕੀ, ਉਹ ਫਿਰ ਕਹਿੰਦੇ ਕਿ ਕੋਈ ਠੰਡਾ ਮੁਲਕ ਹੋਵੇ। ਫਿਰ ਉਸ ਕਰਕੇ ਆਪਣੇ ਬੰਦੇ ਇੱਡੀ ਪਰਵਾਹ ਨਹੀਂ ਕਰਦੇ। ਹਾਂ, ਠੰਡ ਤਾਂ ਲੱਗਦੀ ਆ, ਪਰ ਇਹ ਚੀਜ਼ ਨੂੰ ਪਸੰਦ ਕਰਦੇ ਆਪਣੇ ਬੰਦੇ, ਜਿਹੜੇ ਇੰਡੀਅਨ ਸਪੈਸ਼ਲੀ ਪੰਜਾਬੀ। ਅਤੇ ਉਹ ਠੰਡ ਨੂੰ ਬਰਦਾਸ਼ਤ ਕਰ ਸਕਦੇ ਆ, ਪਸੰਦ ਕਰਦੇ ਆ। ਕਹਿੰਦੇ ਵੀ ਕੋਈ ਚੱਕਰ ਨਹੀਂ। ਬਾਕੀ ਮੈਂ ਤੁਹਾਨੂੰ ਕੰਮ 'ਤੇ ਜਾ ਕੇ ਦਿਖਾਉਂਦਾ ਸਾਰਾ ਜੀ। ਲਓ ਜੀ, ਆ ਗਏ ਸਾਡੇ ਕੰਮ, ਬਰਫ਼ ਵਾਲਾ ਕੰਮ। ਹੁਣ ਇਹ ਕੰਮ ਕਰਨਾ ਪੈਂਦਾ। ਇਹ ਸਨੋ ਬਹੁਤ ਪੈ ਰਹੀ ਹੈ। ਸਾਰੇ ਜਿੰਨੀਆਂ ਵੀ ਸੜਕਾਂ, ਜਿੰਨੀਆਂ ਵੀ ਛੋਟੀਆਂ ਗਲੀਆਂ, ਸਾਰੀਆਂ ਸਾਫ਼ ਕਰਨੀਆਂ। ਕਿਉਂਕਿ ਸਾਡੀ ਕੰਪਨੀ ਦਾ ਏਰੀਆ ਜਿੰਨਾ ਵੀ ਸਾਰਾ ਸਾਨੂੰ ਸਾਫ਼ ਕਰਨਾ ਪੈਣਾ। क्रिसमस आ रही है ना, और देखो लाइटां लाइयां कि नहीं।
ਅੱਜ ਦਾ ਇਹੀ ਕੰਮ ਹੀ ਕਰਨਾ पूरा दिन स्नो ये साफ करके हटनी है फिर पै जानी है हम फरवरी मार्च तक के बस यही कुछ है बाकी छुट्टियां दे विच भी जाते अब तकरीबन बंदे कुछ जाते कोई नहीं जाते सकते अगे छड्डो एक वीक दी छुट्टियां अरे तेरी हाजिरी भी लवा ही दी ना है ना बर्फ की नहीं नहीं छुट्टी जाने तो पहला टेस्ट किस दिन कल नूं कराना टेस्ट सोमवार नूं फिर सोमवार नूं नहीं आउंदा तू आउणा नहीं फिर सोमवार नूं सोमवार नूं किन्नी तरीक आ पता नहीं यार अज किन्नी किन्नी 17 तो शनिवार 18 ऐतवार 20 19 सोमवार 21 अच्छा सोमवार नूं कराउणा ते किन्ने बजे दी फ्लाइट आ अच्छा चल दो कर ला 2 दिन सेवा है ना मंगलवार दी हुई 22 तरीक ਤੇ ਇਹ ਜਿਹੜੀ ਵੀਡੀਓ ਸੀਗੀ ਅੱਜ ਮੈਂ ਤਾਂ ਬਣਾਉਣ ਲੱਗਾ ਸੀ ਮੈਂ ਕਿਹਾ ਵੀ ਜਿੱਦਾਂ ਹੁਣ ਦਿਖਾ ਦਿੰਦੇ ਆ ਕਿ ਜਦੋਂ ਸਨੋ ਪੈਂਦੀ ਹੈ ਸਨੋ ਦੇ ਦਿਨਾਂ ਵਿੱਚ ਇਹ ਨਹੀਂ ਕਿ ਇਕੱਲੇ ਆਪ ਦੇ ਜਿਹੜਾ ਕੋਈ ਕੰਮ ਕਰਨਾ ਪੈਂਦਾ ਸੋ ਜਿਹੜੇ ਵੀ ਸੋਚਦਾ ਕਿ ਯਾਰ ਨਹੀਂ ਅਸੀਂ ਇਸ ਕੰਮ 'ਚ ਆਏ ਸਾਨੂੰ ਇਹ ਕੰਮ ਨਹੀਂ ਮਿਲਿਆ ਜਾਂ ਸਾਨੂੰ ਆਹ ਕੰਮ ਕਰਨਾ ਪੈਂਦਾ ਜਾਂ ਉਹ ਕਰਨਾ ਪੈਂਦਾ ਸੋ ਉਹਨਾਂ ਵਾਸਤੇ ਹੈ ਕਿ ਭਾਈ ਇੱਥੇ ਕੋਈ ਵੀ ਕੰਮ ਕਰਨਾ ਪੈ ਸਕਦਾ ਜੇ ਤੁਸੀਂ ਕਾਰਪੈਂਟਰ ਹੋ ਤੁਹਾਨੂੰ ਸਟੀਲ ਦਾ ਵੀ ਕਰਨਾ ਪੈ ਸਕਦਾ ਮੈਸਨ ਦੇ ਨਾਲ ਹੈਲਪਰ ਵੀ ਹੋਣਾ ਕਰਨਾ ਪੈ ਸਕਦਾ ਇੱਦਾਂ ਕੰਮ ਕਰਨੇ ਪੈਂਦੇ ਸੋ ਸਾਨੂੰ ਵੀ ਇਹੀ ਕੰਮ ਕਰਨੇ ਪੈਂਦੇ ਇੱਦਾਂ ਹੀ ਅੱਜ ਸਨੋ ਸਵੇਰੇ ਪਈ ਸੀ ਇਸ ਵਕਤ ਉਹਨਾਂ ਨੇ ਟਾਈਮ ਨਾਲ ਹੀ ਸੱਦ ਲਿਆ ਕਿਉਂਕਿ ਅਸੀਂ ਕਿਸੇ ਕੰਪਨੀ 'ਚ ਕੰਮ ਕਰਦੇ ਹਾਂ ਕਿਸੇ ਦੇ ਅੰਡਰ ਕੰਮ ਕਰਦੇ ਹਾਂ ਸੋ ਉਹਦੇ ਕਰਕੇ ਫਿਰ ਸਾਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ ਸੋ ਆਹ ਚੱਕਰ ਸੀਗਾ ਅਤੇ ਸਵੇਰੇ ਸਾਨੂੰ ਟਾਈਮ ਨਾਲ ਹੀ ਉਹਨਾਂ ਨੇ ਸੱਦ ਲਿਆ ਸੀ ਕਿ ਆਓ ਹੈ ਨਾ ਤੁਸੀਂ ਇੱਦਾਂ ਦਾ ਸਨੋ ਪਈਏ ਕਿਉਂਕਿ ਜਿਹੜਾ ਰੈਜ਼ੀਡੈਂਟ ਏਰੀਆ ਰਿਹਾਇਸ਼ੀ ਏਰੀਆ ਜਿਹੜਾ ਬਣ ਗਿਆ ਸਾਰਾ ਏਰੀਆ ਅਤੇ ਉਹ ਜਿਹੜਾ ਏਰੀਆ ਹੈਗਾ ਵਾ ਅਤੇ ਉਹਦੇ ਵਿੱਚ ਇਹਨਾਂ ਦਾ ਮੇਨਟੇਨੈਂਸ ਵੀ ਨਾਲ ਹੀ ਹੁੰਦਾ ਵਾ ਸਨੋ ਵਗੈਰਾ ਜਿੱਦਾਂ ਹੁਣ ਪੈਣੀ ਉਹ ਸਾਰੀ ਪਿਛਲੇ ਸਾਲ ਵੀ ਅਸੀਂ ਕਵਰ ਕੀਤੀ ਸਾਰੀ ਸਫਾਈ ਸਫੂਈ ਕੀਤੀ ਅਤੇ ਇਸ ਸਾਲ ਵੀ ਅਤੇ ਜਦ ਤੱਕ ਸਾਰਾ ਪ੍ਰੋਜੈਕਟ ਕੰਪਲੀਟ ਨਹੀਂ ਹੁੰਦਾ ਉਦੋਂ ਤੱਕ ਇੱਦਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਉਹ ਸਾਰੀਆਂ ਸਾਨੂੰ ਕਰਨੀਆਂ ਪੈਂਦੀਆਂ ਐਜ਼ ਏ ਵਰਕਰ ਸੋ ਇਹ ਕੰਪਨੀ ਦੀ ਰਿਸਪੋਂਸੀਬਿਲਿਟੀ ਆ ਸੋ ਇਸ ਕਰਕੇ ਯਾਰ ਕੰਮ ਇੱਥੇ ਸਾਰੇ ਕਰਨੇ ਪੈਂਦੇ ਆ ਸੋ ਮੈਂ ਤਾਂ ਕਰਕੇ ਵੀਡੀਓ ਬਣਾਈ ਸੀਗੀ ਕਿ ਇਹ ਨਹੀਂ ਕਿ ਹੈ ਨਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਅਸੀਂ ਉਸ ਕੰਮ 'ਚ ਆਏ ਹਾਂ ਉਹ ਇੱਥੇ ਸਾਰੇ ਕੰਮ ਕਰਨੇ ਪੈਂਦੇ ਆ ਅਤੇ ਅਸੀਂ ਕਰਦੇ ਵੀ ਹਾਂ ਅਤੇ ਬਾਕੀ ਮੈਨੂੰ ਥੋੜ੍ਹਾ ਜਿਹੀ ਇਹ ਆਦਤ ਆ ਮੈਂ ਕਦੀ ਨਾ ਕਿਉਂਕਿ ਕੰਸਟਰਕਸ਼ਨ ਲਾਈਨ ਆ ਅਤੇ ਮੈਨੂੰ ਕਿਉਂਕਿ ਇਹ ਹੈ ਕਿ ਮੈਨੂੰ ਇਹ ਨਹੀਂ ਕਰਨਾ ਵੀ ਮੈਂ ਅੰਦਰ ਕੰਮ ਮੈਨੂੰ ਮਿਲ ਜੇ ਬਹਿਣ ਖਲੋਣ ਨੂੰ ਮਿਲ ਜੇ ਇੱਦਾਂ ਨਹੀਂ ਹੈਗਾ ਕਿਉਂਕਿ ਜਿਹੜੀ ਲਾਈਨ ਆ ਕੰਸਟਰਕਸ਼ਨ ਲਾਈਨ ਆ ਇਸ ਲਾਈਨ ਵਿੱਚ ਕੰਮ ਸਾਰੇ ਕਰਨੇ ਪੈਂਦੇ ਆ ਅਤੇ ਆਉਣੇ ਵੀ ਚਾਹੀਦੇ ਉਹ ਆਪਣੇ ਕੰਮ ਆਉਂਦੇ ਆ ਗਾਂਹ ਜੇ ਤੁਸੀਂ ਫੋਰ ਐਗਜ਼ਾਮਪਲ ਤੁਹਾਨੂੰ ਇਹ ਕੰਮ ਨਹੀਂ ਮਿਲਦਾ ਹੋਰ ਕੰਮ ਮਿਲ ਜਾਂਦਾ ਇਹ ਕੰਸਟਰਕਸ਼ਨ ਲਾਈਨ ਵਿੱਚ ਪੈਸੇ ਥੋੜ੍ਹੇ ਜਿਹੇ ਵਧੀਆ ਬਣ ਜਾਂਦੇ ਆ ਸੋ ਇਸ ਕਰਕੇ ਬਾਕੀ ਮੈਂ ਤਕਰੀਬਨ ਜਿਹੜੀ ਕੰਸਟਰਕਸ਼ਨ ਲਾਈਨ 'ਤੇ ਕੋਈ ਵੀ ਕੰਮ ਆ ਮੈਂ ਨਾ ਨਹੀਂ ਕਰਦਾ ਹੈਗਾ ਕਿਉਂਕਿ ਪਤਾ ਕਰਨਾ ਹੀ ਪੈਣਾ ਕੰਮ ਕਰਨਾ ਹੀ ਪੈਣਾ ਜਿੱਥੇ ਮਰਜ਼ੀ ਤੁਸੀਂ ਭੱਜ ਲਓ ਸੋ ਇਹ ਚੀਜ਼ ਮੇਰੇ ਵੀ ਦਿਮਾਗ 'ਚ ਹੈਗੀ ਆ
ਬਾਕੀ ਤੁਸੀਂ ਆਪਣੀ ਫੈਮਿਲੀ ਨੂੰ ਦੇਖਣਾ ਹੁੰਦਾ, ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ ਕਿ ਆਪਾਂ ਨੂੰ ਪੈਸੇ ਦੀ ਲੋੜ ਆ ਜਾਂ ਜਿੱਦਾਂ ਵੀ ਹੈ ਨਾ। ਸੋ ਇਸ ਚੀਜ਼ ਕਰਕੇ ਮੈਨੂੰ ਨਹੀਂ ਇੱਦਾਂ ਦਾ ਹੈਗਾ ਕਿ ਨਾ ਯਾਰ ਮੈਨੂੰ ਜ਼ਿਆਦਾ ਕੰਮ ਪੈਂਦਾ ਜਾਂ ਮੈਂ ਇਹ ਕੰਮ ਨਹੀਂ ਕਰਨਾ, ਮੈਂ ਆਹ ਕੰਮ ਕਰਨਾ ਵਾ, ਮੈਂ ਅੰਦਰ ਕੰਮ ਕਰਨਾ, ਇੱਥੇ ਬਾਹਰ ਠੰਡ ਆ। ਸੋ ਮੇਰਾ ਡਿਫਰੈਂਸ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਮੇਰਾ ਸਿਸਟਮ ਆ। ਹਾਂ, ਬਾਕੀ ਹਰ ਬੰਦੇ ਦੀ ਆਪੋ ਆਪਣੀ ਹੈ ਨਾ ਥਿੰਕਿੰਗ ਹੋ ਸਕਦੀ ਹੈ। ਅਤੇ ਇਹ ਚੱਕਰ ਸੀਗਾ ਕਿ ਇੱਥੇ ਠੰਡ ਬਹੁਤ ਪੈਂਦੀ ਆ, ਠੰਡ ਨੂੰ ਮੈਨੇਜ ਕਰਨਾ ਪੈਂਦਾ ਹੈ ਨਾ, ਐਡਜਸਟ ਕਰਨਾ ਪੈਂਦਾ ਸਾਰਾ ਕੁਛ ਕਿ ਕਿਹੜੀ ਚੀਜ਼ ਕਿੱਦਾਂ ਕਰਨੀ ਹੈ ਜਾਂ ਕਿੱਦਾਂ। ਸੋ ਆਹ ਸਾਰਾ ਕੁਛ ਸੀਗਾ ਅਤੇ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਅਸੀਂ ਇਹ ਨਹੀਂ ਕਿ ਜੇ ਮੈਂ ਕਾਰਪੇਂਟਰ ਹਾਂ ਕਿ ਮੈਂ ਕਾਰਪੇਂਟਰ ਦਾ ਹੀ ਕੰਮ ਕਰਨਾ, ਕਿ ਨਹੀਂ ਅੱਜ ਸਾਨੂੰ ਸਨੋ ਦਾ। ਕਿਉਂਕਿ ਇੱਥੇ ਇੱਦਾਂ ਦੇ ਬੰਦੇ ਆ ਜਿਹੜੇ ਇੱਕੋ ਟਰੇਡ ਦੇ ਵਿੱਚ, ਜੇ ਇੱਕ ਟਰੇਡ ਆਏ ਉਹ 3-3 4-4 ਕੰਮ ਜਾਣਦੇ ਤੇ ਉਹ ਕਰਦੇ ਵੀ ਆ। ਕਾਰਪੇਂਟਰ ਸਟੀਲ ਦਾ ਕੰਮ ਵੀ ਕਰਦੇ ਆ, ਮੈਸਨ ਦਾ ਕੰਮ ਵੀ ਜਾਣਦੇ ਆ, ਉਸ ਤੋਂ ਬਾਅਦ ਫਿਰ ਹੈਲਪਰ ਸਨੋ ਦਾ ਕੰਮ, ਫਿਰ ਹੋਰ ਸਾਫ ਸਫਾਈ ਦਾ ਕੰਮ। ਸੋ ਤਾਂ ਹੀ ਮੈਂ ਬਹੁਤੀ ਵਾਰੀ ਕਹਿੰਦਾ ਹੁੰਦਾ, ਤਕਰੀਬਨ ਮਜ਼ਾਕ 'ਚ ਕਹਿ ਦਈਦਾ, ਉਹ ਮਜ਼ਾਕ ਦੀ ਸੀਰੀਅਸ ਆ, ਮਤਲਬ ਉਹ ਅਸਲੀਅਤ ਆ। ਜੇ ਕੋਈ ਪੁੱਛਦਾ ਹੁੰਦਾ ਬਾਈ ਕੀ ਕੰਮ ਕਰਦਾ ਤੂੰ, ਸੋ ਕਹਿ ਦਈਦਾ ਬਾਈ ਕਾਗਜ਼ ਕੂਗਜ਼ ਇਕੱਠੇ ਕਰ ਲਈਦੇ ਜਾਂ ਇੱਦਾਂ ਉੱਦਾਂ। ਸੋ ਇਹ ਇੱਕ ਸੱਚ ਆ, ਉਹ ਵੀ ਕੰਮ ਕਰਨਾ ਪੈਂਦਾ। ਪਰ ਮੈਂ ਇਸ ਚੀਜ਼ 'ਚੋਂ ਕਦੀ ਨਹੀਂ ਭੱਜਿਆ ਹੈ ਕਿ ਯਾਰ ਹੈ ਨਾ ਵੀ ਅਸੀਂ ਇਸ ਕੰਮ 'ਚ ਆਏ ਸੀ ਇੱਥੇ ਸਾਨੂੰ ਆਹ ਕੰਮ ਕਰਨਾ ਪੈਂਦਾ, ਨਹੀਂ। ਕਿਉਂਕਿ ਕੰਸਟਰਕਸ਼ਨ ਲਾਈਨ ਦੇ ਵਿੱਚ ਕੋਈ ਵੀ ਕੰਮ ਆ ਸਕਦਾ, ਕਿਉਂਕਿ ਇਹ ਮੈਂ ਹੁਣ ਦਾ ਨਹੀਂ, 2009 ਤੋਂ ਮੈਂ ਇਸੇ ਲਾਈਨ 'ਚ ਆ, ਕੰਸਟਰਕਸ਼ਨ ਲਾਈਨ 'ਚ ਘੱਟੋ ਘੱਟ 12-14 ਕੰਟਰੀਆਂ ਦੇ ਵਿੱਚ ਘੁੰਮ ਲਿਆ ਵਾ। ਸੋ ਕੰਮ ਕਰਨੇ ਪੈਂਦੇ ਆ। ਸੋ ਇਸ ਕਰਕੇ ਤੁਸੀਂ ਆਉਂਦੇ ਆ, ਇਹ ਨਾ ਸੋਚੋ ਕਿ ਹੈਲਪਰ 'ਚ ਆਉਂਦੇ ਆ। ਜਿਹੜੇ ਹਾਂ ਇੱਥੋਂ ਅੱਗੇ ਮੂਵ ਹੋਣਾ ਜਾਂ ਕੋਈ ਦੂਸਰਾ ਤਰੀਕਾ, ਉਹਨਾਂ ਵਾਸਤੇ ਨਹੀਂ ਹੈਗੀ ਵੀਡੀਓ। ਬਟ ਜਿਹੜੇ ਸੱਚੀ ਉਹ ਕੰਮ ਕਰਨ ਆਉਂਦੇ ਆ ਅਤੇ ਉਹਨਾਂ ਵਾਸਤੇ ਆ ਕਿ ਹਾਂ ਵੀ ਇੱਕ ਅੱਧਾ ਤਾਂ ਕੰਮ ਜ਼ਰੂਰ ਸਿੱਖੋ। ਬਾਕੀ ਹਾਲਾਤ ਬੰਦੇ ਨੂੰ ਬਹੁਤ ਕੁਛ ਸਿਖਾ ਦਿੰਦੇ ਆ। ਅਤੇ ਅਸੀਂ ਵੀ ਘਰੋਂ ਸਿੱਖ ਕੇ ਨਹੀਂ ਆਏ ਹੈਗੇ ਕੰਮ, ਇੱਥੇ ਹੀ ਸਿੱਖਿਆ ਜੋ ਵੀ ਹੈ ਨਾ, ਜੋ ਵੀ ਕੰਮ ਆਉਂਦਾ, ਜੋ ਵੀ ਆ ਜਿੱਦਾਂ ਵੀ ਹੈ। ਸੋ ਬਾਕੀ ਜੇ ਵੀਡੀਓ ਚੰਗੀ ਲੱਗੀ ਆ ਜਾਂ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਹੌਸਲਾ ਜਿਹਾ ਬਣਿਆ ਰਹਿੰਦਾ ਹੈ ਨਾ, ਕਿ ਹੈ ਨਾ ਵੀ ਨਵੀਂ ਤੋਂ ਨਵੀਂ ਚੀਜ਼ ਦਿਖਾਓ। ਬਾਕੀ ਚੱਕਰ ਪਤਾ ਕੀ ਆ, ਮੈਨੂੰ ਥੋੜ੍ਹਾ ਜਿਹਾ ਇਹ ਆ ਕਿ ਮੈਨੂੰ ਗੱਲ ਸੁਣਨ ਦੀ ਆਦਤ ਨਹੀਂ ਹੈਗੀ। ਵੀਡੀਓ ਤਾਂ ਕੰਮ ਦੀਆਂ ਮੈਂ ਸਾਰੀਆਂ ਤੁਹਾਨੂੰ ਹਰ ਕੰਮ ਦੀ ਤੁਹਾਨੂੰ ਮੈਂ ਵੀਡੀਓ ਦੇ ਸਕਦਾ ਹਾਂ, ਮਤਲਬ ਸਟੀਲ ਤੋਂ ਲੈ ਕੇ ਕਾਰਪੈਂਟਰ ਤੱਕ, ਮੈਸਨ ਤੱਕ, ਹਰ ਵੀਡੀਓ। ਬਟ ਚੱਕਰ ਕੀ ਹੈ ਕਿ ਜਿਹੜਾ ਸਾਡਾ ਸਰਕਲ ਆ ਇਹ ਪੂਰੇ ਪੰਜਾਬੀ ਆ, ਅਤੇ ਜ਼ਿਆਦਾਤਰ ਪੰਜਾਬੀ ਇੱਕ ਦੂਜੇ ਦੀ ਲੱਤਾਂ ਖਿੱਚਣ ਵਿੱਚ ਜ਼ਿਆਦਾ ਗਿਣੇ ਜਾਂਦੇ ਆ। ਸੋ ਤਾਂ ਕਰਕੇ ਆ ਕਿ ਕੋਈ ਮੈਨੂੰ ਕਹਿ ਨਾ ਦੇਵੇ ਹੈ ਨਾ, ਕਿਉਂਕਿ ਬੰਦੇ ਕੰਪਲੇਂਟ ਕਰ ਦਿੰਦੇ ਇਹਨੇ ਵੀਡੀਓ ਪਾਤੀ ਕੰਮ ਦੀ, ਜੇ ਉਹ ਇੱਦਾਂ। ਸੋ ਇੱਥੇ ਵੀ ਬਹੁਤ ਪ੍ਰੋਬਲਮ ਹੋਣੀ। ਪਿੱਛੇ ਜੀ ਵੀ ਇੱਕ ਦੋ ਵੀਡੀਓ ਪਾਈਆਂ ਸੀਗੀਆਂ ਅਤੇ ਉਹ ਮੇਰੇ ਸਰਕਲ ਦੇ ਬੰਦੇ ਜਿਹੜੇ ਮੇਰੇ ਨਾਲ ਹੀ ਰਹਿੰਦੇ ਉਹੀ ਕੰਪਲੇਂਟ ਕਰਨ ਡਏ ਸੀਗੇ ਹੈ ਨਾ ਸਾਡੇ ਓਨਰ ਨੂੰ ਕਿ ਇਹਨੇ ਐਂ ਕਰਤਾ ਜਿਉਂ ਕਰਤਾ। ਸੋ ਤਾਂ ਕਰਕੇ ਨਹੀਂ ਵੀਡੀਓ ਬਣਾਈ ਦੀਆਂ, ਤਾਂ ਕਰਕੇ ਕਿਸੇ ਦਾ ਫੇਸ ਨਹੀਂ ਮੈਂ ਸ਼ੋਅ ਕਰਦਾ ਹੈ ਨਾ, ਕਿਸੇ ਦੀ ਮਰਜ਼ੀ ਤੋਂ ਬਿਨਾਂ। ਕਿਉਂਕਿ ਕੁਝ ਮੇਰੇ ਦਿਮਾਗ 'ਚ ਚੱਲਦਾ, ਇੱਥੇ ਇੱਦਾਂ ਦੇ ਵਧੀਆ ਬੰਦੇ ਕਾਰੀਗਰ ਹੈਗੇ ਆ। ਸੋ ਮੈਂ ਟਰਾਈ ਕਰੂੰਗਾ ਕਿ ਉਹਨਾਂ ਦੇ ਐਕਸਪੀਰੀਅੰਸ ਵੀ ਸ਼ੇਅਰ ਕਰਾਂ। ਬਟ ਥੋੜ੍ਹਾ ਜਿਹਾ ਇਸੇ ਚੀਜ਼ ਤੋਂ ਡਰ ਆਉਂਦਾ ਕਿ ਅਗਲਾ ਬੰਦਾ ਜਾਂ ਕੰਪਨੀ ਵਾਲੇ ਹੈ ਨਾ ਕੋਈ ਪ੍ਰੋਬਲਮ ਕ੍ਰੀਏਟ ਨਾ ਕਰਨੀ ਤਾਂ ਉਹਨਾਂ ਨੇ ਹੈ ਨਹੀਂ। ਕਿਉਂਕਿ ਪਿੱਛੇ ਜਿਹੜੀ ਕੰਪਲੇਂਟ ਹੋਈ ਸੀ ਉਹ ਬੰਦਿਆਂ ਨੇ ਦੋ ਕੁ ਬੰਦੇ ਸੀਗੇ ਉਹਨਾਂ ਨੇ ਕੀਤੀ ਸੀ ਕੰਪਲੇਂਟ, ਪਰ ਕੋਈ ਮਤਲਬ ਕਿਸੇ ਨੇ ਕੋਈ ਨਹੀਂ ਸੁਣੀ ਹੈਗੀ ਉਹਨਾਂ ਦੀ। ਕਿਉਂਕਿ ਉਹ ਇੱਕ ਪੋਜ਼ੀਟਿਵ ਵੀਡੀਓ ਸੀਗੀ, ਉਹ ਮਤਲਬ ਉਹ ਇਹ ਨਹੀਂ ਸੀਗਾ ਨਾ ਕਿ ਉਹਦੇ ਵਿੱਚ ਮੈਂ ਮਤਲਬ ਕੋਈ ਗਲਤ ਦਿਖਾ ਰਿਹਾ। ਸੋ ਇੱਦਾਂ ਦਾ ਨਹੀਂ ਸੀਗਾ, ਪਰ ਫਿਰ ਵੀ ਬੰਦਿਆਂ ਨੇ ਪੂਰੀ ਟਰਾਈ ਕੀਤੀ ਸੀਗੀ, ਅਤੇ ਆਹ ਚੱਕਰ ਆ, ਇਸ ਕਰਕੇ ਨਹੀਂ ਹੈ ਨਾ ਦਿਖਾਈ ਦੀ। ਬਾਕੀ ਇਸ ਵੀਡੀਓ ਦਾ ਤੁਹਾਨੂੰ ਪਤਾ ਨਹੀਂ ਕੀ ਬਣਨਾ, ਕਿਉਂਕਿ ਇਹਦੇ 'ਚ ਮੈਂ ਦਿਖਾਇਆ ਬਹੁਤ ਕੁਛ। ਸੋ ਦੇਖੋ ਕੀ ਹੁੰਦਾ। ਬਾਕੀ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਓਕੇ, ਧੰਨਵਾਦ ਜੀ ਸਰ, ਬਾਏ ਬਾਏ।